ਹੁਣ ਤੁਸੀਂ ਅਕਾਲ ਚੈਨਲ ਨੂੰ ਕਿਸੇ ਵੀ ਸਮੇਂ ਕਿਸੇ ਵੀ ਥਾਂ ਤੇ ਦੇਖ ਸਕਦੇ ਹੋ ਉਹ ਵੀ ਅਕਾਲ ਚੈਨਲ ਦੀ ਐਪ ਦੇ ਜ਼ਰੀਏ ਜਿਸ ਦੇ ਵਿੱਚ ਲਾਈਵ ਟੀਵੀ ਪ੍ਰੋਗਰਾਮ ਵੀਡੀਓਜ਼ ਕੈਚ ਅਪ ਟੀਵੀ ਅਕਾਲ ਰੇਡੀਓ ਅਤੇ ਨੋਟਿਸ ਦੇ ਵਿੱਚ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਮੌਜੂਦ ਹੈ ਤੁਸੀਂ ਇਸ ਐਪ ਦੇ ਜ਼ਰੀਏ ਗੁਰਬਾਣੀ ਸੰਥਿਆ ਦਾ ਵੀ ਆਨੰਦ ਮਾਣ ਸਕਦੇ ਹੋ ਅਕਾਲ ਚੈਨਲ ਦੀ ਐਪ ਨੂੰ ਹੁਣੇ ਡਾਊਨਲੋਡ ਕਰੋ ਗੂਗਲ ਪਲੇ ਸਟੋਰ ਅਤੇ ਐਪ ਸਟੋਰ ਦੇ ਵਿੱਚੋਂ ਵਰਲਡਸ ਨੰਬਰ 1 ਸਿੱਖ ਮੀਡੀਆ ਚੈਨਲ ਅਕਾਲ ਚੈਨਲ ਸਤਿ ਸ਼੍ਰੀ ਅਕਾਲ ਆਪ ਵੇਖ ਰਹੇ ਹੋ ਅਕਾਲ ਚੈਨਲ ਅਕਾਲ ਚੈਨਲ ਦੇ ਉੱਪਰ ਹਫ਼ਤਾਵਾਰੀ ਪ੍ਰੋਗਰਾਮ ਖਬਰ 'ਤੇ ਨਜ਼ਰ ਲੈ ਕੇ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਆਪ ਜੀ ਦਾ ਸਵਾਗਤ ਕਰਦਾ ਹਾਂ ਮੈਂ ਹਾਂ ਐਡਵੋਕੇਟ ਇੰਦਰਜੀਤ ਸਿੰਘ ਅਤੇ ਨਜ਼ਰ ਮਾਰਾਂਗੇ ਇਸ ਹਫ਼ਤੇ ਦੀਆਂ ਕੁਝ ਖਬਰਾਂ ਦੇ ਉੱਪਰ ਬ੍ਰਿਟੇਨ ਦੇ ਵਿੱਚ ਹਾਊਸ ਆਫ ਕਾਮਨਸ ਦੇ ਜੋ ਮੈਂਬਰਸ ਨੇ ਮੈਂਬਰਸ ਪਾਰਲੀਮੈਂਟ ਉਹ ਕਿਸੇ ਵੀ ਨਤੀਜੇ 'ਤੇ ਨਹੀਂ ਪਹੁੰਚ ਸਕੇ ਕਿ ਈ ਜੋ 'ਚੋਂ ਕਿਸ ਤਰ੍ਹਾਂ ਨਿਕਲਣਾ ਹੈ ਲੋਕਾਂ ਦਾ ਗੁੱਸਾ ਲੋਕਾਂ ਦਾ ਰੋਹ ਵੀ ਆਪਣੇ ਐਮ ਪੀ ਦੇ ਖਿਲਾਫ ਵੱਧ ਰਿਹਾ ਹੈ ਪਿਛਲੇ ਦਿਨੀਂ 8 ਮਤਿਆਂ ਦੇ ਉੱਪਰ ਵੋਟਾਂ ਪਾਈਆਂ ਕੋਈ ਵੀ ਮਤਾ ਪਾਸ ਨਹੀਂ ਹੋਇਆ ਸਿਰੇ ਨਹੀਂ ਚੜਿਆ ਅਤੇ ਫਿਰ ਹੁਣ 4 ਮਤਿਆਂ ਦੇ ਉੱਪਰ ਵੋਟਾਂ ਪਈਆਂ ਉਹਨਾਂ ਵਿੱਚੋਂ ਵੀ ਜਿਹੜਾ ਕੋਈ ਮਤਾ ਜਿਹੜਾ ਆ ਬ੍ਰੈਕਸਿਟ ਡੀਲ ਦਾ ਪਾਸ ਨਹੀਂ ਕੀਤਾ ਜਿਨ੍ਹਾਂ ਦੇ ਕਸਟਮ ਯੂਨੀਅਨ ਸੀ ਸੈਕਿੰਡ ਰੈਫਰੈਂਡਮ ਬਾਰੇ ਸੀ ਉਸ ਤੋਂ ਬਾਅਦ ਕਾਮਨ ਮਾਰਕੀਟ ਬਾਰੇ ਸੀ ਜਾਂ ਸੌਫਟ ਬ੍ਰੈਕਸਿਟ ਬਾਰੇ ਸੀ ਐਮ ਪੀਜ਼ ਦੀ ਕਿਤੇ ਵੀ ਆਪਸੀ ਜਿਹੜੀ ਆ ਸਹਿਮਤੀ ਨਾ ਹੋ ਸਕੀ ਸਿਰਫ ਅਤੇ ਸਿਰਫ ਜੋ ਸੌਫਟਵੇਅਰ ਬ੍ਰੈਕਸਿਟ ਹੈ ਉਸ ਦੇ ਉੱਪਰ ਬਹੁਤ ਘੱਟ ਜਿਹੜਾ ਫਰਕ ਰਿਹਾ ਐਮ ਪੀਜ਼ ਦਾ ਹੁਣ ਮਸਲਾ ਇਹ ਹੈ ਥਰੀਸਾ ਮੋਰ ਮੇ ਦੇ ਸਾਹਮਣੇ ਅਤੇ ਹਾਊਸ ਆਫ ਕਾਮਨ ਦੇ ਸਾਹਮਣੇ ਬ੍ਰੈਕਸਿਟ ਜੋ ਹੈ ਡੀਲ ਇਸ ਨੂੰ ਕਿਵੇਂ ਨਿਪਰਿਆ ਚਾੜਿਆ ਜਾਵੇ ਕਿਉਂਕਿ 12 ਅਪ੍ਰੈਲ ਤੱਕ ਦਾ ਸਮਾਂ ਹੈ ਉਸ ਤੋਂ ਅੱਗੇ ਮਈ ਦੇ ਵਿੱਚ ਯੂਰਪੀਅਨ ਜੋ ਹੈ ਇਹਨਾਂ ਦੀ ਆਪਣੀ ਪਾਰਲੀਮੈਂਟ ਉਸ ਦੀਆਂ ਚੋਣਾਂ ਨੇ ਕੀ ਉਹ ਚੋਣਾਂ ਲੜਨੀਆਂ ਹਨ ਕਿ ਨਹੀਂ ਲੜਨੀਆਂ ਹਨ ਅਗਰ 12 ਅਪ੍ਰੈਲ ਤੋਂ ਪਹਿਲਾਂ ਇਹ ਕੋਈ ਹੀਲਾ ਬੁੱਤਾ ਕਰ ਲੈਂਦੇ ਨੇ ਫਿਰ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਨਹੀਂ ਤਾਂ ਮਈ ਦੇ ਵਿੱਚ ਉਹ ਚੋਣਾਂ ਦੇ ਵਿੱਚ ਵੀ ਸ਼ਾਇਦ ਇਹਨਾਂ ਨੂੰ ਫਿਰ ਹਿੱਸਾ ਲੈਣਾ ਪਵੇ ਅਤੇ ਜਿਵੇਂ ਸਿਆਣੇ ਕਹਿੰਦੇ ਨੇ ਪਿਛਲੇ 3 ਸਾਲਾਂ ਤੋਂ ਜੋ ਇੱਕ ਸਮਾਨ ਪਿਆ ਹੋਇਆ ਪ੍ਰਣਾਲਾ ਉੱਥੇ ਦਾ ਉੱਥੇ ਹੀ ਹਾਲੇ ਖੜ੍ਹਾ ਹੈਗਾ ਪ੍ਰਧਾਨ ਮੰਤਰੀ ਥਰੀਸਾ ਮੇ ਨੇ ਆਪਣੇ ਐਮ ਪੀਜ਼ ਨੂੰ ਤਾਂ ਸਾਫ਼ ਦੱਸ ਦਿੱਤਾ ਹੈ ਕਿ ਅਗਰ ਤੁਸੀਂ ਮਦਦ ਨਹੀਂ ਕਰੋਗੇ ਇਸ ਮਸਲੇ 'ਤੇ ਤਾਂ ਮੱਧਕਾਲੀ ਚੋਣਾਂ ਹੋਣਗੀਆਂ ਔਰ ਆਪਣੇ ਹਲਕਿਆਂ ਦੇ ਵਿੱਚ ਤੁਹਾਡੇ ਲੋਕ ਤੁਹਾਡੇ ਵੋਟਰ ਤੁਹਾਨੂੰ ਪੁੱਛਣਗੇ ਵੀ ਇਹ ਜੋ ਹਾਊਸ ਆਫ ਕਾਮਨ ਦੇ ਵਿੱਚ ਡਰਾਮਾ ਇੰਨੇ ਵਰੇ ਚੱਲਿਆ ਹੈਗਾ ਇਹ ਕਿਉਂ ਹੋਇਆ ਹੈਗਾ ਇਸ ਦੇ ਉੱਪਰ ਥਰੀਸਾ ਮੇ ਨੇ ਲੇਬਰ ਪਾਰਟੀ ਦੇ ਜੋ ਲੀਡਰ ਹੈ ਜੈਰਮੀ ਕੋਰਬਨ ਹੁਣ ਉਸ ਦੇ ਨਾਲ ਆਪਣਾ ਹੱਥ ਮਿਲਾਇਆ ਹੈਗਾ ਉਸਨੇ ਜੈਰਮੀ ਕੌਰ ਨੂੰ ਆਖਿਆ ਕਿ ਜੋ ਤੂੰ ਕਹਿੰਦਾ ਤੇਰੀ ਗੱਲ ਵੀ ਮੈਂ ਮੰਨ ਲੈਂਦੀ ਹਾਂ ਅਤੇ ਆਪਾਂ ਰਲ ਕੇ ਜਿਹੜਾ ਇਹ ਅੜਿਆ ਹੋਇਆ ਗੱਡਾ ਇਸ ਨੂੰ ਕੱਢ ਦਈਏ ਕੱਲ੍ਹ ਦੋਹਾਂ ਦੀ ਬੜੀ ਪੋਜ਼ਿਟਿਵ ਜਿਹੜੀ ਆ ਮੀਟਿੰਗ ਹੋਈ ਆ ਜੈਰਮੀ ਕੌਰਬਨ ਦੇ ਕਹਿਣ ਦੇ ਮੁਤਾਬਕ ਅੱਜ ਫਿਰ ਮੀਟਿੰਗਾਂ ਦਾ ਜਿਹੜਾ ਹੁਣ ਇਹ ਦੌਰ ਚੱਲ ਰਿਹਾ ਔਰ ਇਹ ਕੋਈ ਨਾ ਕੋਈ ਜਿਹੜੀ ਆਸ਼ਾ ਦੀ ਕਿਰਨ ਦਿਸ ਰਹੀ ਆ ਵੀ ਇਹ ਦੋਵੇਂ ਪਾਰਟੀਆਂ ਜਿਹੜੀਆਂ ਲੀਡਰ ਮਿਲ ਕੇ ਸ਼ਾਇਦ ਬ੍ਰੈਕਸਿਟ ਦਾ ਜੋ ਡੀਲ ਆ ਇਸ ਨੂੰ ਸੁਧਾਰ ਕੇ ਇਸ ਨੂੰ ਅੱਗੇ ਤੋਰ ਸਕਦੇ ਨੇ ਔਰ ਯੂਰਪੀਅਨ ਯੂਨੀਅਨ 'ਚੋਂ ਜੋ ਨਿਕਲਣ ਦਾ ਕੰਮ ਆ ਉਹ ਅੱਗੇ ਤੋਰ ਸਕਦੇ ਨੇ ਪਰ ਦੋਹਾਂ ਦੀ ਆਪਸ ਵਿੱਚ ਗੱਲਬਾਤ ਦੇ ਨਾਲ ਦੋਹਾਂ ਪਾਰਟੀਆਂ ਦੇ ਜਿਹੜੇ ਐਮ ਪੀਜ਼ ਨੇ ਉਹ ਡਾਢੇ ਔਖੇ ਨੇ ਉਹਨਾਂ ਦਾ ਆਖਣਾ ਕਿ ਇਹ ਇੱਕ ਅਸੂਲਾਂ ਤੋਂ ਉੱਪਰ ਜਾ ਕੇ ਦੋਹੇ ਪਾਰਟੀਆਂ ਦੇ ਜਿਹੜੇ ਲੀਡਰ ਆ ਸਮਝੌਤਾ ਕਰ ਰਹੇ ਨੇ ਔਰ ਦੋਹੇ ਪਾਰਟੀਆਂ ਦੇ ਲੀਡਰ ਆਪਣੀ ਖੱਲ ਬਚਾਉਣ ਵਾਸਤੇ ਇਕੱਠੇ ਹੋ ਰਹੇ ਨੇ ਤਾਂ ਕਿ ਇਹ ਜਿਹੜੀ ਆ ਡੀਲ ਵੀ ਪੂਰੀ ਹੋ ਸਕੇ ਅਤੇ ਮੱਧਕਾਲੀ ਜਿਹੜੀਆਂ ਚੋਣਾਂ ਵੀ ਨਾ ਹੋ ਸਕਣ ਅਤੇ ਇਹ ਸਾਰਾ ਜਿਹੜਾ ਡਰਾਮਾ ਹਾਲੇ ਪੂਰੀ ਤਰ੍ਹਾਂ ਇਹ ਚੱਲ ਰਿਹਾ ਹੈਗਾ ਕਿਉਂਕਿ 22 ਮਈ ਨੂੰ ਹੈਗੀਆਂ ਯੂਰਪੀਅਨ ਚੋਣਾਂ ਐਮ ਈ ਪੀ ਜਿਹੜੇ ਬਣਦੇ ਨੇ ਮੈਂਬਰ ਆਫ ਯੂਰਪੀਅਨ ਪਾਰਲੀਮੈਂਟ ਦੇ ਉਹਨਾਂ ਵਿੱਚੋਂ ਵੀ ਭਾਗ ਲੈਣਾ ਪਏਗਾ ਅਗਰ ਬ੍ਰਿਟੇਨ ਜਿਹੜਾ ਉਸ ਤੋਂ ਬਾਹਰ ਨਹੀਂ ਨਿਕਲਦਾ ਅਤੇ ਇਸ ਦੇ ਉੱਪਰ ਦੋਹਾਂ ਦੇ ਮਿਲਣ ਦੇ ਨਾਲ ਜਿਹੜੇ ਟੋਰੀ ਪਾਰਟੀ ਦੇ ਕਈ ਬੋਰਿਸ ਜੌਨਸਨ ਵਰਗੇ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਸਮਝ ਰਹੇ ਨੇ ਉਹਨਾਂ ਦੀਆਂ ਇਸ਼ਾਵਾਂ ਦੇ ਉੱਪਰ ਜ਼ਰੂਰ ਪਾਣੀ ਫਿਰਦਾ ਜਿਹੜਾ ਨਜ਼ਰ ਆ ਰਿਹਾ ਹੈਗਾ ਅਤੇ ਇਸ ਤੋਂ ਅੱਗੇ ਇਸ ਡੀਲ ਦੇ ਨਾਲ ਬ੍ਰੈਕਸਿਟ ਦੇ ਨਾਲ ਜੋ ਬ੍ਰਿਟੇਨ ਹੈ ਇਸ ਦੇ ਵਪਾਰਾਂ ਦੇ ਉੱਪਰ ਬੜਾ ਫਰਕ ਪੈ ਰਿਹਾ ਹੈਗਾ ਜਦੋਂ ਦਾ ਰੈਫਰੈਂਡਮ ਹੋਇਆ ਹੈ ਉਦੋਂ ਤੋਂ ਲਾ ਕੇ ਹੁਣ ਤਾਂ ਹਰ ਰੋਜ਼ 600 ਮਿਲੀਅਨ ਪਾਉਂਡ ਦਾ ਜਿਹੜਾ ਘਾਟਾ ਬ੍ਰਿਟੇਨ ਦੀ ਇਕੋਨਮੀ ਨੂੰ ਆਰਥਿਕਤਾ ਨੂੰ ਪੈ ਰਿਹਾ ਇਸ ਦੇ ਉੱਪਰ ਜੋ ਗੋਲਡਮੈਨ ਹੈ ਜੋ ਕਿ ਵਿੱਤੀ ਇਹ ਸਾਰੇ ਹਿਸਾਬ ਕਿਤਾਬ ਰੱਖਣ ਵਾਲੀ ਕੰਪਨੀ ਹੈ ਉਸਦਾ ਆਖਣਾ ਹੈ ਕਿ
ਬ੍ਰਿਟਨ ਨੂੰ ਚਾਹੀਦਾ ਕਿ ਇਹ ਛੇਤੀ ਤੋਂ ਛੇਤੀ ਇਹ ਜਿਹੜਾ ਮਸਲਾ ਹੱਲ ਕਰ ਲਿਆ ਜਾਵੇ, ਨਹੀਂ ਤਾਂ ਹਰ ਰੋਜ਼ ਜੋ ਘਾਟਾ ਆ ਉਹ ਪਵੇਗਾ ਅਤੇ ਇਸ ਦੇ ਨਾਲ ਜਿਹੜੇ ਬ੍ਰਿਟਨ ਦੇ ਜੋ ਵਪਾਰ ਹੈ ਉਹ ਤਬਾਹੀ ਦੇ ਕੰਢੇ ਦੇ ਉੱਪਰ ਜ਼ਰੂਰ ਆ ਜਾਣਗੇ ਅਤੇ ਇਸ ਦਾ ਫਾਇਦਾ ਜੋ ਹੈ ਬ੍ਰਿਟਨ ਦੇ ਗੁਆਂਢੀ ਦੇਸ਼ ਫਰਾਂਸ, ਜਰਮਨ, ਇਟਲੀ ਜਾਂ ਹੋਰ, ਉਹ ਇਸ ਦਾ ਜ਼ਰੂਰ ਫਾਇਦਾ ਉਠਾ ਰਹੇ ਨੇ ਕਿਉਂਕਿ ਵੱਡੀਆਂ ਕੰਪਨੀਆਂ ਇੱਥੋਂ ਜਾ ਕੇ ਉਹਨਾਂ ਦੇਸ਼ਾਂ ਵਿੱਚ ਆਪਣੇ ਜਿਹੜੇ ਆ ਦਫ਼ਤਰ ਖੋਲ੍ਹ ਰਹੀਆਂ ਨੇ। ਪਾਕਿਸਤਾਨ ਦੇ ਪ੍ਰਾਈਮ ਜੋ ਵਿਦੇਸ਼ ਮੰਤਰੀ ਹੈ ਸ਼ਾਹ ਮੁਹੰਮਦ ਕੁਰੈਸ਼ੀ, ਉਸਨੇ ਇਹ ਡਰ ਜਤਾਇਆ ਹੈ ਕਿ ਭਾਰਤ ਦੀ ਜਿਹੜੀ ਲੋਬੀ ਹੈ ਬਾਹਰਲੇ ਦੇਸ਼ਾਂ ਨਾਲ ਬੜੀ ਤਕੜੀ ਹੈ। ਉਸ ਦੀ ਇਸ ਲੋਬੀ ਨੇ ਯਾਰੀ ਨੇ ਪਾਕਿਸਤਾਨ ਨੂੰ ਬੈਂਕਰਪਸੀ ਦੇ ਕੰਢੇ 'ਤੇ ਲਿਆ ਕੇ ਖੜ੍ਹੇ ਕਰਨ ਦੇ ਲਾਗੇ ਖੜ੍ਹਾ ਕੀਤਾ ਹੋਇਆ। ਉਸ ਦਾ ਆਖਣਾ ਹੈ ਕਿ ਭਾਰਤ ਦੀ ਇਹ ਕੋਸ਼ਿਸ਼ ਹੈ ਕਿ ਪਾਕਿਸਤਾਨ ਨੂੰ ਜੋ ਅੱਤਵਾਦੀ ਦੇਸ਼ਾਂ ਨੂੰ ਗਰੁੱਪਾਂ ਨੂੰ ਲਾਭ ਪਹੁੰਚਾਉਣ ਵਾਲੇ ਦੇਸ਼ ਨੇ ਉਹਨਾਂ ਦੀ ਕਾਲੀ ਸੂਚੀ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਜਾਵੇ। ਪਾਕਿਸਤਾਨ ਨੂੰ ਇਸ ਦੇ ਉੱਪਰ ਵਾਰਨਿੰਗ ਤਾਂ ਪਹਿਲਾਂ ਹੀ ਮਿਲੀ ਹੋਈ ਹੈ। ਉਸ ਦਾ ਆਖਣਾ ਹੈ ਕਿ ਜੋ ਸੰਸਥਾ ਹੈ ਵਿੱਤੀ ਐਕਸ਼ਨ ਟਾਸਕ ਫੋਰਸ FTF ਇੰਟਰਨੈਸ਼ਨਲ ਜਿਹੜੀ ਟਾਸਕ ਫੋਰਸ ਹੈ ਜਿਹੜੇ ਸਾਰੇ ਦੇਸ਼ਾਂ ਵਿੱਚ ਇਹ ਦੇਖਦੀ ਹੈ ਕਿ ਜਿਹੜੇ ਪੈਸਾ ਧੇਲਾ ਉਸਨੂੰ ਗਲਤ ਤਾਂ ਨਹੀਂ ਕਿਸੇ ਕੰਮ ਲਈ ਵਰਤ ਹੋ ਰਿਹਾ, ਕਿ ਉਹ ਅੱਤਵਾਦੀ ਗਰੁੱਪਾਂ ਦੀ ਮਦਦ ਲਈ ਤਾਂ ਨਹੀਂ ਜਾ ਰਿਹਾ, ਜਿਹੜਾ ਬਲੈਕ ਮਨੀ ਆ ਉਹ ਕਿੱਥੇ ਵਰਤ ਹੋ ਰਹੀ ਆ, ਹਵਾਲੇ ਰਾਹੀਂ ਜਿਹੜੇ ਪੈਸੇ ਜਾਂਦੇ ਨੇ ਉਹ ਕਿਹੋ ਜਾਂਦੇ ਨੇ, ਕਿੱਥੇ ਜਾ ਰਹੇ ਨੇ, ਇਹ ਸਾਰਾ ਇਹਦਾ ਲੇਖਾ ਜੋਖਾ ਜਿਹੜੀ ਇਹ ਟਾਸਕ ਫੋਰਸ ਆ ਇਹ ਕਰਦੀ ਹੈਗੀ ਆ। ਔਰ ਟਾਸਕ ਫੋਰਸ ਨੇ ਆਖਿਆ ਪਾਕਿਸਤਾਨ ਨੂੰ ਬਈ ਤੇਰੇ ਲਈ ਬੜੀ ਖਤਰੇ ਦੀ ਘੰਟੀ ਹੈ ਕਿਉਂਕਿ ਇੱਥੇ ਜਿਹੜੀਆਂ ਪਾਕਿਸਤਾਨ 'ਚ ਇਹ ਅੱਤਵਾਦੀ ਜਥੇਬੰਦੀਆਂ ਨੇ ਇਹਨਾਂ 'ਤੇ ਕਾਬੂ ਪਾਉਣ ਦੀ ਲੋੜ ਹੈ। ਉਸਨੇ ਆਖਿਆ ਕਿ ਪੈਸਾ ਜੋ ਬਾਹਰੋਂ ਜਾ ਰਿਹਾ ਉਸਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਜਿਹੜਾ ਇਹ ਰੱਖਿਆ ਜਾ ਰਿਹਾ। ਸੋ ਕੁਰੈਸ਼ ਨੇ ਕਿਹਾ ਕਿ ਸਾਨੂੰ ਹੁਣ ਇਹ ਬੜੀ ਸੰਭਲਣ ਦੀ ਲੋੜ ਹੈ ਔਰ ਇਹਨਾਂ ਚੀਜ਼ਾਂ ਵੱਲ ਖਿਆਲ ਰੱਖਣ ਦੀ ਲੋੜ ਆ, ਨਹੀਂ ਤਾਂ ਜਿਹੜਾ ਭਾਰਤ ਦਾ ਦਬਾਅ ਆ ਉਹ ਇਸ ਤਰ੍ਹਾਂ ਅੰਤਰਰਾਸ਼ਟਰੀ ਸੰਸਥਾਵਾਂ ਦੇ ਉੱਪਰ ਵੱਧ ਰਿਹਾ ਕਿ ਕਿਸੇ ਦਿਨ ਅਸੀਂ ਅਲੱਗ ਥਲੱਗ ਹੋ ਕੇ ਜ਼ਰੂਰ ਪਿੱਛੇ ਰਹਿ ਜਾਵਾਂਗੇ। ਅਤੇ ਇਸ ਤੋਂ ਅੱਗੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਸ਼ੁਰੂ ਹੋ ਗਈਆਂ, 11 ਅਪ੍ਰੈਲ ਨੂੰ ਪਹਿਲੇ ਪੜਾਅ ਦੀਆਂ ਚੋਣਾਂ ਪੈਣੀਆਂ ਨੇ ਔਰ ਬੜਾ ਜ਼ੋਰ ਲੱਗ ਰਿਹਾ ਸਾਰੀਆਂ ਪੋਲੀਟੀਕਲ ਪਾਰਟੀਆਂ ਦੀਆਂ। ਭਾਸ਼ਾ ਵੀ ਬੜੀ ਨੀਚੀ ਵਰਤੀ ਜਾ ਰਹੀ ਹੈ ਪਾਰਟੀ ਦੇ ਨੇਤਾਵਾਂ ਵੱਲੋਂ ਔਰ ਪ੍ਰਚਾਰ ਔਰ ਵਾਅਦੇ ਵੀ ਬੜੇ ਝੂਠੇ ਕੀਤੇ ਜਾ ਰਹੇ ਨੇ। ਬੀਜੇਪੀ, ਕਾਂਗਰਸ ਅਤੇ ਸਾਰੀਆਂ ਪਾਰਟੀਆਂ ਸਮੇਤ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟਣ 'ਤੇ ਲੱਗੀਆਂ ਹੋਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਪਾਕਿਸਤਾਨ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਰਤ ਦੇ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਉਹਨਾਂ ਦੇ ਬੁਲਾਰੇ ਬਣੇ ਹੋਏ ਨੇ ਔਰ ਜੋ ਵੀ ਇਹ ਗੱਲ ਕਰਦੇ ਨੇ, ਬੇਸ਼ੱਕ ਕਾਂਗਰਸ ਹੈ, ਸਮਾਜਵਾਦੀ ਪਾਰਟੀ ਹੈ ਜਾਂ ਹੋਰ ਪਾਰਟੀਆਂ, ਉਸਦਾ ਆਖਣਾ ਕਿ ਉਹ ਬਿਆਨ ਦਿੰਦੀਆਂ ਨੇ ਪਾਕਿਸਤਾਨ ਦੇ ਅਖਬਾਰਾਂ ਦੇ ਵਿੱਚ ਔਰ ਮੀਡੀਆ ਦੇ ਵਿੱਚ ਬਿਲਕੁਲ ਉਹਨਾਂ ਦੀਆਂ ਤਸਵੀਰਾਂ ਦੇ ਨਾਲ ਉਹ ਛਪਦੇ ਨੇ। ਜਿਹੜੇ ਸਵਾਲ ਪਾਕਿਸਤਾਨ ਨੂੰ ਪੁੱਛਣੇ ਚਾਹੀਦੇ ਭਾਰਤ, ਉਹ ਭਾਰਤ ਦੇ ਲੀਡਰ ਹੀ ਇਹਨਾਂ ਨੂੰ ਪੁੱਛੀ ਜਾਂਦੇ ਨੇ। ਫੌਜ ਦੀਆਂ ਕੀਤੀਆਂ ਕਾਰਵਾਈਆਂ ਜਿਹੜੀਆਂ ਉਹਨਾਂ ਉੱਪਰ ਵੀ ਇਹ ਵਿਰੋਧੀ ਜਿਹੜੀ ਆ ਆਪਣੇ ਸਵਾਲ ਚੁੱਕਦੇ ਨੇ, ਜਿਸ ਦੇ ਨਾਲ ਉਸਦਾ ਕਹਿਣਾ ਕਿ ਜੋ ਫੌਜੀ ਜਵਾਨ ਆ ਉਹਨਾਂ ਦਾ ਹੌਂਸਲਾ ਬੁਲੰਦ ਹੋਣ ਦੀ ਥਾਂ ਜਿਹੜਾ ਥੱਲੇ ਡਿੱਗਦਾ ਹੈਗਾ। ਅਤੇ ਨਾਲ ਇਹ ਉਸਦਾ ਆਖਣਾ ਹੈਗਾ ਕਿ ਜੋ ਕਾਂਗਰਸ ਹੈ ਉਹ ਪਿਛਲੇ 17 ਸਾਲਾਂ 'ਚ ਭਾਰਤ ਨੂੰ ਬਿਲਕੁਲ ਕਮਜ਼ੋਰੀ ਦੇ ਲੀਹਾਂ ਵੱਲ ਲੈ ਗਈ ਅੰਤਰਰਾਸ਼ਟਰੀ ਤੌਰ 'ਤੇ। ਪਿਛਲੇ ਕੁਝ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਨੇ ਜੋ ਅੰਤਰਰਾਸ਼ਟਰੀ ਦੇਸ਼ਾਂ ਦੇ ਨਾਲ ਮੀਟਿੰਗਾਂ ਕਰਕੇ ਸਹਿਯੋਗ ਵਧਾਇਆ ਹੈ ਉਸਦਾ ਅਸਰ ਵੀ ਆਉਂਦੇ ਸਾਲਾਂ ਵਿੱਚ ਜ਼ਰੂਰ ਮਿਲੇਗਾ। ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ, ਪ੍ਰਿਯੰਕਾ ਵਾਡਰਾ, ਸੋਨੀਆ ਗਾਂਧੀ, ਡਾਕਟਰ ਮਨਮੋਹਨ ਸਿੰਘ, ਪੂਰੇ ਵੱਡੇ ਲੀਡਰਾਂ ਸਮੇਤ ਇਹਨਾਂ ਨੇ ਆਪਣਾ ਚੋਣ ਮਨੋਰਥ, ਆਪਣਾ ਜਿਹੜਾ ਲੋਕਾਂ ਸਾਹਮਣੇ ਮੈਨੀਫੈਸਟੋ ਪੇਸ਼ ਕੀਤਾ ਹੈ ਬਈ ਵੋਟਾਂ ਦੇ ਵਿੱਚ ਸਾਨੂੰ ਤੁਸੀਂ ਆਪਣੀ ਵੋਟ ਪਾਓ ਇਹਨਾਂ ਚੋਣਾਂ ਦੇ ਵਿੱਚ ਅਤੇ ਅਸੀਂ ਪਾਰਟੀ ਜਿਹੜੀ ਕਾਂਗਰਸ ਆ ਤੁਹਾਡੇ ਲਈ ਕੀ ਕਰੇਗੀ। ਉਹਨਾਂ ਨੇ ਕਿਹਾ ਕਿਸਾਨਾਂ ਦਾ ਇੱਕ ਵੱਖਰਾ ਬਜਟ ਬਣਾਇਆ ਜਾਵੇਗਾ ਅਤੇ ਨਾਲ ਹੀ ਜੋ ਗਰੀਬੀ ਰੇਖਾ ਤੋਂ ਥੱਲੇ ਨੇ 5 ਕਰੋੜ ਦੇ ਕਰੀਬ ਪਰਿਵਾਰ ਨੇ ਉਹਨਾਂ ਦੇ ਉਹਨੂੰ 72,000 ਰੁਪਈਆ ਸਾਲ ਦਾ, 600 ਰੁਪਈਆ ਜਿਹੜਾ ਮਹੀਨੇ ਦਾ ਉਹਨਾਂ ਦੇ ਖਾਤੇ ਵਿੱਚ ਪਾਇਆ ਜਾਏਗਾ। ਬੜੀ ਵੱਡੀ ਰਕਮ ਬਣ ਜਾਂਦੀ ਹੈ ਔਰ ਵਿਰੋਧੀ ਪੁੱਛ ਰਹੇ ਨੇ ਇਸ ਦੇ ਉੱਪਰ ਵੀ ਇਹ ਜਿਹੜਾ ਪੈਸਾ ਆਵੇਗਾ ਕਿੱਥੋਂ। ਅਤੇ ਰਾਹੁਲ ਗਾਂਧੀ ਦਾ ਕਹਿਣਾ ਕਿ ਜਿਹੜਾ ਲੋਕਾਂ ਕੋਲ ਬਲੈਕ ਮਨੀ ਆ ਉਹਨਾਂ ਤੋਂ ਇਕੱਠਾ ਹੀ ਕਰਕੇ ਅਸੀਂ ਇਹ ਜਿਹੜਾ ਗਰੀਬ ਲੋਕਾਂ ਨੂੰ ਦੇਵਾਂਗੇ। ਨਾਲ ਹੀ ਉਸਨੇ ਆਖਿਆ ਕਿ ਇਹ ਜਿਹੜਾ ਸਾਡਾ ਮਨੋਰਥ ਪੱਤਰ ਹੈ ਇਸ ਨੂੰ
22 ਮੈਂਬਰੀ ਕਮੇਟੀ ਔਰ ਡਾਕਟਰ ਮਨਮੋਹਨ ਸਿੰਘ ਵਰਗੇ ਸਿਆਣੇ ਅਰਥ ਸ਼ਾਸਤਰੀਆਂ ਨੇ ਬਣਾਇਆ ਹੈਗਾ। ਅਤੇ ਇਸ ਚੋਣ ਮਨੋਰਥ ਦੇ ਵਿੱਚ ਜੋ ਮਨਰੇਗਾ ਸਕੀਮ ਆ ਜੋ ਆਪਾਂ ਦੇਖਿਆ ਪਿੰਡਾਂ ਦੇ ਵਿੱਚ ਕਹੋ ਸਾਰੇ ਲੋਕ ਕੋਈ ਛੱਪੜ ਪੱਟ ਦਾ ਕੋਈ ਸੜਕ ਪੱਟ ਦਾ ਉਹ ਕੰਮ ਕਰਦੇ ਉਹਨਾਂ ਨੂੰ ਦਿਹਾੜੀ ਮਿਲਦੀ ਨੇ ਉਹ ਸੀ ਵੀ ਹਰੇਕ ਨੂੰ 100 ਦਿਹਾੜੀ ਸਾਲ ਦੀ ਜ਼ਰੂਰ ਕੰਮ ਮਿਲੇਗਾ। ਹੁਣ ਇਹਨਾਂ ਨੇ ਆਖਿਆ ਕਿ 150 ਦਿਹਾੜੀ ਜਿਹੜੀ ਆ ਇਹ ਕੰਮ ਦੀ ਹਰੇਕ ਨੂੰ ਜ਼ਰੂਰ ਮਿਲਿਆ ਕਰੇਗੀ। ਨਾਲ ਹੀ ਜਿਹੜਾ ਅਗਲਾ ਮੁੱਖ ਉਹਨਾਂ ਨੇ ਆਖਿਆ ਕਿ ਜੋ ਦੇਸ਼ ਧਰੋਹੀ ਦਾ ਕਾਨੂੰਨ ਹੈ ਧਾਰਾ 124 ਏ ਆਪਾਂ ਨੂੰ ਪਤਾ ਨਾ ਜਦੋਂ ਆਪਾਂ ਨਾਅਰੇ ਲਾਉਂਦੇ ਹਾਂ ਵਿਰੋਧ ਵਿੱਚ ਤਾਂ ਲੋਕਾਂ ਨੂੰ ਫੜ ਲਿਆ ਜਾਂਦਾ ਵੀ ਦੇਸ਼ ਧਰੋਹੀ ਹੈ ਉਹ ਜਿਹੜੀ ਧਾਰਾ ਵੀ ਖਤਮ ਕਰਨ ਦੀ ਗੱਲ ਕੀਤੀ ਹੈ ਕਾਂਗਰਸ ਨੇ। ਨਾਲ ਹੀ ਜੰਮੂ ਕਸ਼ਮੀਰ ਦੇ ਫੌਜਾਂ ਦਾ ਜੋ ਸਪੈਸ਼ਲ ਪਾਵਰਸ ਨੇ ਉਹ ਵੀ ਜਿਹੜੀ ਆ ਖਤਮ ਕਰਨ ਦੀ ਗੱਲ ਕੀਤੀ ਹੈ। ਇਸ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਆਖਿਆ ਕਿ ਕਾਂਗਰਸ ਹੁਣ ਦੇਸ਼ ਨੂੰ ਤੋੜਨ ਵਾਲੇ ਤੁਰ ਪਈ ਹੈ ਜੋ ਮੈਨੀਫੈਸਟੋ ਹੈ ਔਰ ਫੌਜੀ ਜਵਾਨਾਂ ਦਾ ਜੋ ਸ਼ਕਤੀਆਂ ਨੇ ਪਾਵਰਸ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਅਸੀਂ ਹੱਥ ਨਹੀਂ ਲਾਉਣ ਦੇਵਾਂਗੇ ਇਹਨਾਂ ਦੀ ਸਰਕਾਰ ਨੂੰ ਜੇ ਅਗਰ ਇਹਨਾਂ ਦੀ ਸਰਕਾਰ ਆ ਵੀ ਜਾਂਦੀ ਹੈ ਇਹ ਇਹਨਾਂ ਦਾ ਆਖਣਾ ਹੈਗਾ। ਕਾਂਗਰਸ ਪਾਰਟੀ ਦਾ ਜੋ ਮੁਖੀ ਹੈ ਰਾਹੁਲ ਗਾਂਧੀ 2 ਸੀਟਾਂ 'ਤੇ ਚੋਣ ਲੜ ਰਿਹਾ ਇੱਕ ਯੂਪੀ ਦੀ ਅਮੇਥੀ ਤੋਂ ਅਤੇ ਹੁਣ ਦੂਸਰੀ ਸੀਟ ਉਹ ਕੇਰਲਾ ਦੇ ਵਿੱਚ ਜੋ ਸੀਟ ਹੈ ਵਾਇਨਾਡ ਉੱਥੇ ਪੇਪਰ ਵੀ ਦਾਖਲ ਕੀਤੇ ਨੇ ਬੜਾ ਵੱਡਾ ਰੋਡ ਸ਼ੋਅ ਕੀਤਾ। ਇਸ ਸੀਟ ਤੋਂ ਕਦੀ ਨਹਿਰੂ ਅਤੇ ਇੰਦਰਾ ਗਾਂਧੀ ਵੀ ਆਪਣੀਆਂ ਚੋਣਾਂ ਲੜ ਰਹੇ ਨੇ। ਇਸ ਦੇ ਉੱਪਰ ਕਾਮਰੇਡ ਬੜੇ ਔਖੇ ਨੇ ਕਿਉਂ ਕੇਰਲਾ ਵਿੱਚ ਕਾਮਰੇਡਾਂ ਦਾ ਜ਼ੋਰ ਆ ਉਹਨਾਂ ਦੀ ਆਪਣੀ ਸਰਕਾਰ ਹੁੰਦੀ ਉਹਨਾਂ ਦੇ ਆਖਣਾ ਕਿ ਲੋੜ ਪੈ ਗਈ ਇਹਨਾਂ ਨੂੰ ਯੂਪੀ ਵਿੱਚੋਂ ਕੇਰਲਾ ਵਿੱਚ ਆਉਣ ਦੀ ਜੋ ਉਹਨਾਂ ਦੀ ਵੀ ਆਪਣੀ ਨੇੜਤਾ ਸੀ ਉਹ ਇਸ ਦੇ ਨਾਲ ਥੋੜ੍ਹੀ ਖਤਮ ਹੋਣ ਦੇ ਕਿਨਾਰੇ ਕਾਮਰੇਡਾਂ ਦੇ ਨਾਲ ਹੈਗੇ ਆ। ਅਤੇ ਦੂਸਰੇ ਪਾਸੇ ਜੋ ਅਮੇਠੀ ਜੋ ਬੀਜੇਪੀ ਦੀ ਹੈਗੀ ਆ ਕੈਂਡੀਡੇਟ ਉਮੀਦਵਾਰ ਸਮ੍ਰਿਤੀ ਰਾਣੀ ਉਸਨੇ ਕਿਹਾ ਹੈ ਕਿ ਭਾਗ ਰਾਹੁਲ ਭਾਗ ਤੇਰਾ ਹੁਣ ਪਿੱਛਾ ਨਹੀਂ ਛੋੜਾਂਗੇ ਤੈਨੂੰ ਅਸੀਂ ਅਮੇਥੀ ਤੋਂ ਭਗਾਇਆ ਅਤੇ ਕੇਰਲਾ ਤੋਂ ਵੀ ਤੈਨੂੰ ਉੱਥੋਂ ਅਸੀਂ ਜ਼ਰੂਰ ਭਗਾਵਾਂਗੇ। ਸੋ ਇਹ ਰਾਜਨੀਤੀ ਜਿਹੜੀ ਸਿਆਸਤ ਇੱਕ ਦੂਜੇ ਦੇ ਉੱਪਰ ਤਾਨੇ ਚੱਲ ਰਹੇ ਨੇ। ਉਸਦਾ ਆਖਣਾ ਕਿ ਅਮੇਥੀ ਸੀਟ ਦੇ ਵਿੱਚ ਹਲਕੇ ਦੇ ਵਿੱਚ ਰਾਹੁਲ ਇਹ ਦੱਸੇ ਕਿ ਪਿਛਲੇ 70 ਸਾਲਾਂ ਤੋਂ ਇਹ ਸੀਟ ਇਹਨਾਂ ਦੇ ਪਰਿਵਾਰ ਕੋਲ ਆ ਇਸ ਇਲਾਕੇ ਦੇ ਵਿੱਚ ਜਿਹੜਾ ਇਹਨਾਂ ਨੇ ਕੀ ਕੀਤਾ ਹੈਗਾ। ਅਤੇ ਇਸ ਤੋਂ ਬਾਅਦ ਨਰਿੰਦਰ ਮੋਦੀ ਚੋਣਾਂ ਦੇ ਜੋ ਆ 1.5-2 ਮਹੀਨੇ 400 ਤੋਂ ਵੱਧ ਰੈਲੀਆਂ ਸਾਰੇ ਭਾਰਤ ਦੇ ਵੱਖ ਵੱਖ ਹਿੱਸਿਆਂ ਵਿੱਚ ਕਰ ਰਿਹਾ ਹੈਗਾ ਔਰ ਲੋਕਾਂ ਦਾ ਇਕੱਠ ਵੀ ਹੈ। ਭਾਵੇਂ ਸਰਵਿਆਂ ਮੁਤਾਬਕ NDA ਨੂੰ ਪੂਰੀਆਂ ਸੀਟਾਂ ਨਹੀਂ ਮਿਲ ਰਹੀਆਂ ਪਰ ਸਰਕਾਰ ਬਣਾਉਣ ਦੇ ਇਹ ਕੰਢੇ ਦੇ ਉੱਪਰ ਜ਼ਰੂਰ ਖੜੀ ਹੈ। ਕਾਂਗਰਸ ਦਾ ਹਾਲੇ ਜਿਹੜਾ ਹਾਲ ਆ ਕਾਫੀ ਮਾੜਾ ਹੈ। ਇਹਨਾਂ ਨਾਲੋਂ ਤਾਂ UP ਦੇ ਵਿੱਚ ਬਹੁਜਨ ਸਮਾਜ ਪਾਰਟੀ ਅਤੇ ਸਮਾਜਵਾਦੀ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਇਹਨਾਂ ਦੀ ਪੋਜੀਸ਼ਨ ਜਿਹੜੀ UP ਦੇ ਵਿੱਚ ਚੰਗੀ ਹੈਗੀ ਆ। ਅਤੇ ਕਾਂਗਰਸ ਦੇ ਵਿੱਚ ਜਿਹੜੇ ਆ ਪ੍ਰਾਈਮ ਮਿਨਿਸਟਰ ਦੀ ਦੌੜ ਆ ਬੇਸ਼ੱਕ ਰਾਹੁਲ ਗਾਂਧੀ ਕੈਂਡੀਡੇਟ ਹੋਵੇ ਪਰ ਮਾਇਆਵਤੀ ਨੇ ਆਪਣੀ ਫਿਰ ਇੱਛਾ ਜਿਤਾ ਦਿੱਤੀ ਹੈ ਕਿ ਪ੍ਰਧਾਨ ਮੰਤਰੀ ਦੀ ਜਿਹੜੀ ਉਮੀਦਵਾਰ ਆ ਉਹ ਮੈਂ ਹੀ ਹੋਵਾਂਗੀ ਅਤੇ ਕਿਉਂਕਿ ਸਰਕਾਰ ਕਿਸੇ ਦੀ ਬਣਨੀ ਨਹੀਂ ਅਤੇ ਲੱਡੂ ਮੇਰੇ ਦੋਵੇਂ ਹੱਥ ਹੈਗੇ ਆ ਜੇਕਰ NDA ਨੇ ਬਣਾ ਦਿੱਤਾ ਤਾਂ ਵੀ ਠੀਕ ਆ ਨਹੀਂ ਤਾਂ UPA ਵੱਲ ਵੀ ਮੇਰੀ ਜਿਹੜੀ ਸਾਂਝ ਹੈਗੀ ਆ ਉੱਧਰ ਪ੍ਰਧਾਨ ਮੰਤਰੀ ਜਿਹੜਾ ਆਪਣਾ ਮੇਰੀ ਬਣਨ ਦੀ ਇੱਛਾ ਹੈ। ਅਤੇ ਦੂਸਰੇ ਪਾਸੇ ਸੋਨੀਆ ਗਾਂਧੀ ਦਾ ਜਵਾਈ ਅਤੇ ਪ੍ਰਿਯੰਕਾ ਵਾਡਰਾ ਦਾ ਹਸਬੈਂਡ ਜੋ ਹੈ ਰੋਬਰਟ ਵਾਡਰਾ ਉਸਨੂੰ ਵੀ ਜ਼ਮਾਨਤ ਮਿਲੀ ਹੈਗੀ ਆ। ਅਸਲ 'ਚ ਸਾਰੇ ਟੱਬਰ ਇਹ ਜ਼ਮਾਨਤ ਸੋਨੀਆ ਗਾਂਧੀ ਵੀ ਜ਼ਮਾਨਤ 'ਤੇ ਹੈ ਰਾਹੁਲ ਗਾਂਧੀ ਵੀ ਜ਼ਮਾਨਤ 'ਤੇ ਹੈ ਇਸ ਨੂੰ ਵੀ ਕਪੜੇ ਜੋ ਲੰਡਨ ਦੇ ਵਿੱਚ ਮਕਾਨ ਬਣਾਇਆ ਹੋਇਆ ਜੋ ਇੰਡੀਅਨ ਆਰਮੀ ਵਾਸਤੇ ਸੌਦਾ ਪੱਤਾ ਖਰੀਦਿਆ ਸੀ ਉਸਦੇ ਵਿੱਚ ਜੋ ਕਮਿਸ਼ਨ ਆ ਇੰਡੀਅਨ ਗੌਰਮੈਂਟ ਦਾ ਦੋਸ਼ ਹੈ ਜੋ ਉਸਦਾ ਕਮਿਸ਼ਨ ਸੀ ਉਹਦੇ ਸੰਬੰਧੀ ਜੋ ਲੰਡਨ ਵਿੱਚ ਘਰ ਬਣਾਇਆ ਉਸਦੀ ਪੁੱਛਗਿੱਛ ਦੇ ਵਿੱਚ ਵੀ ਰੋਬਰਟ ਵਾਡਰਾ ਨੂੰ ਜਿਹੜੀ ਆ ਜ਼ਮਾਨਤ ਮਿਲੀ ਹੋਈ ਹੈ। ਔਰ 1984 ਦੇ ਕੁਝ ਜਿਹੜੇ ਕੇਸ ਚੱਲ ਰਹੇ ਨੇ ਸਿੱਖ ਨਸ਼ੇ ਕੁਲਸੀ ਨੇ ਉਹਨਾਂ ਨੂੰ ਹਰ ਰੋਜ਼ ਜਿਹੜੀ ਚਲਾਉਂਦੀ ਹਾਈ ਕੋਰਟ ਨਾਲ ਜਿਹੜਾ ਹੁਕਮ ਦਿੱਤਾ ਹੈ ਕਿ ਤਾਂ ਕਿ ਇਹਨਾਂ ਕੇਸਾਂ ਨੂੰ ਛੇਤੀ ਤੋਂ ਛੇਤੀ ਖਤਮ ਕਰ ਲਿਆ ਜਾਵੇ। ਇਹ ਸਨ ਅੱਜ ਦੀਆਂ ਕੁਛ ਇਸ ਅੱਧ ਦੀਆਂ ਖਬਰਾਂ। ਅੱਧ ਤੋਂ ਬਾਅਦ ਆਪਾਂ ਆਪ ਜੀ ਨੂੰ ਬ੍ਰੇਕ ਤੋਂ ਬਾਅਦ ਫਿਰ ਮਿਲਦੇ ਹਾਂ। ਹੁਣ ਤੁਸੀਂ ਅਕਾਲ ਚੈਨਲ ਨੂੰ ਕਿਸੇ ਵੀ ਸਮੇਂ ਕਿਸੇ ਵੀ ਥਾਂ ਤੇ ਦੇਖ ਸਕਦੇ ਹੋ ਉਹ ਵੀ ਅਕਾਲ ਚੈਨਲ ਦੀ ਐਪ ਦੇ ਜ਼ਰੀਏ ਜਿਸ ਦੇ ਵਿੱਚ ਲਾਈਵ TV ਪ੍ਰੋਗਰਾਮ ਵੀਡੀਓਜ਼ ਕੈਚ ਅਪ TV ਅਕਾਲ ਰੇਡੀਓ ਅਤੇ ਨੋਟਿਸ ਦੇ ਵਿੱਚ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਮੌਜੂਦ ਹੈ। ਤੁਸੀਂ ਇਸ ਐਪ ਦੇ ਜ਼ਰੀਏ ਗੁਰਬਾਣੀ ਸੰਥਿਆ ਦਾ ਵੀ ਆਨੰਦ ਮਾਣ ਸਕਦੇ ਹੋ। ਅਕਾਲ ਚੈਨਲ ਦੀ ਐਪ ਨੂੰ ਹੁਣੇ ਡਾਊਨਲੋਡ ਕਰੋ ਗੂਗਲ ਪਲੇ ਸਟੋਰ ਅਤੇ ਐਪ ਸਟੋਰ ਦੇ ਵਿੱਚੋਂ। ਵਰਲਡਸ ਨੰਬਰ 1 ਸਿੱਖ ਮੀਡੀਆ ਚੈਨਲ ਅਕਾਲ ਚੈਨਲ। ਇਸ ਤੋਂ ਬਾਅਦ ਮੈਂ ਆਪ ਜੀ ਦਾ ਫਿਰ ਸਵਾਗਤ ਕਰਦਾ ਹਾਂ। ਜਿੱਥੇ ਸੋਨੀਆ ਗਾਂਧੀ ਰਾਹੁਲ ਗਾਂਧੀ ਅਤੇ ਰਾਬਰਟ ਵਾਡਰਾ ਦੀ ਆਪਾਂ ਗੱਲ ਕੀਤੀ ਆ ਉੱਥੇ ਮੁਸ਼ਕਲਾਂ ਹੁਣ ਕੈਪਟਨ ਅਮਰਿੰਦਰ ਸਿੰਘ ਅਤੇ ਉਸਦੇ ਪੁੱਤਰ ਰਣਇੰਦਰ ਸਿੰਘ ਦੇ ਦੀਆਂ ਵੀ ਵੱਧ ਗਈਆਂ ਨੇ। ਉਹਨਾਂ ਨੂੰ ਵੀ ਇਨਕਮ ਟੈਕਸ ਵਿਭਾਗ ਅਤੇ ਹੋਰ ਸਰਕਾਰੀ ਮਹਿਕਮਿਆਂ ਨੇ ਸਮਨ ਭੇਜੇ ਨੇ ਬਈ
ਤੁਹਾਡੀ ਜਿਹੜੀ ਜਾਇਦਾਦ ਆ ਉਹ ਆਮਦਨ ਤੋਂ ਵੱਧ ਕਿਵੇਂ ਬਣਾ ਲਈ, ਇਸ ਸੰਬੰਧੀ ਜਿਹੜੇ ਸਮਨ ਭੇਜੇ ਨੇ। 25 ਅਪ੍ਰੈਲ ਨੂੰ ਉਹਨਾਂ ਨੂੰ ਆਪਣਾ ਜਿਹੜਾ ਪੱਖ ਆ ਉਹ ਰੱਖਣ ਦਾ ਜਿਹੜਾ ਹੁਕਮ ਕੀਤਾ ਹੈਗਾ ਹਾਈ ਕੋਰਟ ਨੇ। ਔਰ ਇਹ ਕੇਸ ਜਿਹੜਾ ਲੁਧਿਆਣਾ ਤੋਂ ਚੱਲੀ ਆ ਰਿਹਾ ਪਿਛਲੇ ਸਾਲਾਂ ਤੋਂ, ਲੁਧਿਆਣਾ ਦੇ ਵਿੱਚ ਬੜਾ ਆਪਾਂ ਨੂੰ ਪਤਾ ਕਿ ਮੌਲ ਬਣੇ ਨੇ, ਉੱਥੇ ਦੱਸਿਆ ਜਾ ਰਿਹਾ ਕਿ ਕਾਫੀ ਘਪਲਾ ਹੋਇਆ ਸੀ। ਸੋ ਉਸ ਤੋਂ ਬਾਅਦ ਹੀ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਦੇ ਵਿੱਚ ਕਾਫੀ ਜਿਹੜਾ ਵਾਧਾ ਹੋਇਆ ਦੋਹਾਂ ਦੀਆਂ ਪੇਪਰ ਤਦੀਆਂ 'ਚ। ਤੋ ਇਹਨਾਂ ਦੇ ਉੱਪਰ ਵੀ ਜਿਹੜਾ ਆ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਵੱਧ ਸਕਦੀਆਂ, ਕਿਉਂਕਿ ਵਿਦੇਸ਼ਾਂ ਵਿੱਚ ਵੀ ਇਹਨਾਂ ਦੀਆਂ ਵੀ ਸੰਪਤੀਆਂ ਕੁਛ ਬੋਲਦੀਆਂ ਨੇ ਉੱਥੇ ਦੇ ਇਨਕਮ ਟੈਕਸ ਦੇ ਮਹਿਕਮੇ ਦੇ ਮੁਤਾਬਕ। ਇਹ ਸਾਰਾ ਜਿਹੜਾ ਲੇਖਾ ਜੋਖਾ ਉਹਨੇ ਦੇਣ ਨੂੰ ਇਹਨਾਂ ਨੂੰ ਦੋਹਾਂ ਨੂੰ ਕਿਹਾ ਹੈਗਾ। ਜਲ੍ਹਿਆਂਵਾਲੇ ਬਾਗ ਦੇ 100 ਵਰੇ ਪੂਰੇ ਹੋਣੇ ਨੇ ਅਗਲੇ ਹਫ਼ਤੇ 13 ਅਪ੍ਰੈਲ ਨੂੰ, ਅਤੇ ਉਸ ਦੀਆਂ ਤਿਆਰੀਆਂ ਜੋ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਨੇ ਫੰਡ ਰੱਖੇ ਸਨ ਉਹ ਹਾਲੇ ਪੂਰੀ ਤਰ੍ਹਾਂ ਪਹੁੰਚੇ ਨੇ, ਅਤੇ ਜਿਹੜੀਆਂ ਇਹ ਇਮਾਰਤਾਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਤਿਆਰੀ ਵੀ ਨਹੀਂ ਹੋ ਸਕੀ। ਪੰਜਾਬ ਗੌਰਮੈਂਟ ਨੇ ਆਖਿਆ ਕਿ ਜਾਬਤਾ ਲੱਗਾ ਇਸ ਕਰਕੇ ਫੰਡਸ ਅਸੀਂ ਨਹੀਂ ਦੇ ਸਕੇ, ਪਰ ਜਾਬਤਾ 1 ਮਹੀਨਾ ਪਹਿਲਾਂ ਲੱਗਾ, ਇਸ ਤੋਂ ਪਹਿਲਾਂ ਜਿਹੜਾ ਸਮਾਂ ਸੀ ਉਹ ਬਿਲਕੁਲ ਸਾਫ਼ ਸੀ, ਉਸਦੇ ਉੱਪਰ ਜਿਹੜੇ ਫੰਡਸ ਜਿਹੜੇ ਆ ਉਹ ਮਿਲਣੇ ਚਾਹੀਦੇ ਸੀ। ਔਰ ਇਸ ਦਿਨ ਵੈਂਕਟਾ ਨਾਇਡੂ ਜੋ ਇੰਡੀਆ ਦੇ ਵਾਈਸ ਪ੍ਰੈਜੀਡੈਂਟ ਰਾਸ਼ਟਰਪਤੀ ਆ ਉਪ ਰਾਸ਼ਟਰਪਤੀ ਉਹ ਇੱਥੇ ਆਉਣਗੇ। ਇਸ ਦਾ ਸ਼ੁਰੂ ਤੋਂ ਲਾ ਕੇ ਆਜ਼ਾਦੀ ਤੋਂ ਇਸ ਟਰੱਸਟ ਦੇ ਉੱਪਰ ਜੋ ਕਬਜ਼ਾ ਆਇਆ ਉਹ ਕਾਂਗਰਸ ਦਾ ਹੀ ਰਿਹਾ। ਔਰ ਆਪਾਂ ਦੇਖਿਆ ਵੀ ਜਲ੍ਹਿਆਂਵਾਲੇ ਬਾਗ ਦਾ ਕੀ ਹਾਲ ਰਿਹਾ ਪਿਛਲੀਆਂ ਸਾਲਾਂ ਦੇ ਵਿੱਚ। ਹੁਣ ਇਸ ਸਰਕਾਰ ਨੇ ਆ ਕੇ ਨਵੀਂ ਕਮੇਟੀ ਬਣਾਈ ਆ, ਪ੍ਰਧਾਨ ਮੰਤਰੀ ਮੋਦੀ ਇਹਦਾ ਚੇਅਰਮੈਨ ਹੈ, ਪ੍ਰਕਾਸ਼ ਸਿੰਘ ਬਾਦਲ ਅਤੇ ਤਰਲੋਚਨ ਸਿੰਘ ਇਸ ਟਰੱਸਟ ਦੇ ਜਿਹੜੇ ਆ ਨਵੇਂ ਜਿਹੜੇ ਆ ਉਹ ਬਣੇ ਨੇ ਮੈਂਬਰ। ਔਰ ਇਸ ਦੇ ਨਵੀਨਤਮ ਦਾ ਜਿਹੜਾ ਕੰਮ ਆ ਉਹ ਅਗਲੇ ਹਫ਼ਤੇ ਤੋਂ ਹੀ ਸ਼ੁਰੂ ਹੋ ਰਿਹਾ। ਇਸ ਦੇ ਉੱਪਰ ਜਿਹੜਾ 20 ਕਰੋੜ ਤੋਂ ਉੱਪਰ ਜਿਹੜਾ ਪੈਸਾ ਲੱਗਣ ਦੀ ਪੂਰੀ ਉਮੀਦ ਸਮਝੀ ਜਾ ਰਹੀ ਆ। ਪਿਛਲੇ ਦਿਨੀ ਪੁਲਿਸ ਨੇ ਇੱਕ ਪਾਦਰੀ ਨੂੰ ਫੜਿਆ, ਚਰਚ ਦੇ ਪਾਦਰੀ ਨੂੰ, ਔਰ ਉਸ ਕੋਲੋਂ 16 ਕਰੋੜ ਦੇ ਕਰੀਬ ਜਿਹੜੀ ਆ ਰਾਸ਼ੀ ਹੈ ਸੀ, ਪਾਦਰੀ ਦਾ ਆਖਣਾ ਹੈ। ਪਰ ਪੁਲਿਸ ਨੇ ਜਦੋਂ ਫੜਿਆ ਤਾਂ ਸਾਰੀ ਰਾਸ਼ੀ ਜੋ ਦਿਖਾਲੀ ਆ ਉਹ 9 ਕਰੋੜ ਆ, ਔਰ ਪੁਲਿਸ ਵਾਲੇ ਜਿਹੜੀ ਆ 6 ਕਰੋੜ ਤੋਂ ਉੱਪਰ ਦੀ ਜਿਹੜੀ ਰਾਸ਼ੀ ਆ ਕੁਛ ਘੰਟਿਆਂ ਵਿੱਚ ਖੁਰਦ ਪੁਰਦ ਕਰ ਗਏ। ਇਸ ਦਾ ਬੜਾ ਰੌਲਾ ਹੈ ਵੀ ਪਾਦਰੀ ਕਰਦਾ ਕਿ ਇਸ ਨੂੰ ਪੈਸਾ ਕਿੱਥੋਂ ਆਇਆ, ਕਿ ਇਹ ਚੋਣਾਂ ਲਈ ਖਰਚ ਹੋਣਾ, ਇਸ ਦੀ ਜਿਹੜੀ ਤਫਤੀਸ਼ ਵੀ ਜਿਹੜੀ ਆ ਹੋ ਰਹੀ ਆ। ਅਤੇ ਇਸ ਦੇ ਉੱਪਰ ਪੰਜਾਬ ਸਰਕਾਰ ਨੇ ਕੈਪਟਨ ਨੇ ਇੱਕ ਪੁਲਿਸ ਮੁਖੀ ਦੀ ਜਿਹੜੀ ਆ ਉਹ IG ਪ੍ਰਵੀਨ ਸਿੰਨਾ ਦੀ ਡਿਊਟੀ ਲਾ ਦਿੱਤੀ ਆ ਬਈ ਇਹ ਲੱਭੋ ਵੀ ਇਹ ਪੈਸਾ ਕਿੱਥੇ ਗਿਆ, ਪੁਲਿਸ ਵਾਲੇ ਕਿੱਥੇ ਖਾ ਗਿਆ, ਸਾਡੇ ਹਿੱਸੇ ਪੱਤੇ ਇੱਧਰ ਨੂੰ ਤਾਂ ਕੁਛ ਆਇਆ ਨਹੀਂ ਹਾਲੇ, ਪਰ ਰਾਹ ਵਿੱਚ ਇਹਨਾਂ ਕਿਹਨਾਂ ਲੋਕਾਂ ਨੇ ਛਕਿਆ ਹੈਗਾ, ਇਸ ਦੀ ਜਿਹੜੀ ਪੜਤਾਲ ਹੈ ਸ਼ੁਰੂ ਹੋ ਗਿਆ। ਪਾਦਰੀ ਨੇ ਆਖਿਆ ਕਿ ਮੇਰਾ ਕਾਲਾ ਤਾਂ ਨਹੀਂ, ਮੈਂ ਤਾਂ ਵਪਾਰੀ ਬੰਦਾ, ਸਕੂਲ ਚਲਾਉਂਦਾ, ਸਕੂਲਾਂ ਦੀਆਂ ਕਿਤਾਬਾਂ ਵੇਚਦਾ, ਕਿ ਯੂਨੀਫਾਰਮਾਂ ਵੇਚਦਾ, ਜਿਸ ਤਰ੍ਹਾਂ ਕ੍ਰਿਸ਼ਚਨ ਸਕੂਲ ਆ ਉਹਨਾਂ ਦੇ ਫੰਡਸ ਨੇ ਇਹ, ਅਤੇ ਪੁਲਿਸ ਨੇ ਵਿੱਚੋਂ ਅੱਧਾ ਆਪ ਛਕ ਲਿਆ, ਇਹ ਪੂਰਾ ਜਿਹੜਾ ਫੰਡਸ ਆ ਸਾਨੂੰ ਵਾਪਸ ਮਿਲਣਾ ਚਾਹੀਦਾ ਹੈਗਾ। ਇਸ ਤੋਂ ਅੱਗੇ ਪੰਜਾਬ ਦੇ ਹਿੰਦੂਆਂ ਅਤੇ ਕੁਛ ਡੇਰਾ ਪ੍ਰੇਮੀਆਂ ਨੂੰ ਮਾਨ ਦੇ ਦੋਸ਼ ਵਿੱਚ ਪੰਜਾਬ ਸਰਕਾਰ ਨੇ ਕੁਛ ਸਿੱਖ ਨੌਜਵਾਨਾਂ ਨੂੰ ਫੜਿਆ ਹੈਗਾ। ਉਹਨਾਂ ਦਾ ਦੋਸ਼ ਹੈਗਾ ਪੁਲਿਸ ਦਾ ਕਿ ਇਹਨਾਂ ਦਾ ਨਿਸ਼ਾਨਾ ਸੀ ਕੁਛ ਡੇਰਾ ਪ੍ਰੇਮੀ ਜਾਂ ਕੁਛ ਹੋਰ ਹਿੰਦੂ ਲੀਡਰਾਂ ਨੂੰ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਉੱਪਰ ਹਮਲੇ ਕੀਤੇ ਜਾਣ, ਪਰ ਉਹ ਕਾਰਵਾਈ ਕਰਨ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਫੜ ਲਿਆ। ਚੋਣਾਂ ਤੋਂ ਪਹਿਲਾਂ ਪੁਲਿਸ ਆਪਣਾ ਦਬਾਅ ਵਧਾਉਣ ਵਾਸਤੇ ਵੀ ਇਹੋ ਜਿਹੀਆਂ ਕਾਰਵਾਈਆਂ ਕਰਦੀ ਹੈਗੀ ਆ। ਇਹਨਾਂ ਨੂੰ ਫੜਿਆ ਹੈ ਹਰਵਿੰਦਰ ਸਿੰਘ ਪੰਚਕੂਲਾ ਦਾ ਹੈ, ਸੁਲਤਾਨ ਸਿੰਘ ਮੋਗਾ ਦਾ ਹੈ, ਲਵਪ੍ਰੀਤ ਸਿੰਘ ਹੈ, ਗੁਰਪ੍ਰੀਤ ਸਿੰਘ ਹੈ, ਪਿਸਤੌਲ ਵੀ ਉਹਨੀ ਕਿ ਉਹਨਾਂ ਕੋਲੋਂ ਹੈ, ਅਤੇ 4 ਜਿੰਦਾ ਕਾਰਤੂਸ ਵੀ ਫੜੇ। ਇਹਨਾਂ ਨੇ ਆਖਿਆ ਕਿ ਇਹ ਬਬਰ ਖਾਲਸਾ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਹੁਣ ਇਸ ਦੀ ਜਿਹੜੀ ਪੂਰੀ ਪੜਤਾਲ ਹੋ ਰਹੀ ਆ ਵੀ ਇਹ ਕੌਣ ਨੇ, ਔਰ ਪੁਲਿਸ ਨੇ ਕਿਸ ਬਿਨਾਂ ਦੇ ਉੱਪਰ ਇਹਨਾਂ ਨੌਜਵਾਨਾਂ ਨੂੰ ਫੜਿਆ ਹੈਗਾ। ਪੰਜਾਬ ਦੇ ਵਿੱਚ ਜਿਹੜੀਆਂ ਟਿਕਟਾਂ ਦਾ ਜਿਹੜਾ ਆ ਉਹ ਵੰਡ ਵਡਾਈਆ ਤਕਰੀਬਨ ਹੋ ਰਿਹਾ ਹੈਗਾ, ਅਤੇ ਕਾਂਗਰਸ ਦੇ ਵਿੱਚ ਟਿਕਟਾਂ ਵੰਡਣ ਦੇ ਨਾਲ ਹੀ ਜਿਹੜੀਆਂ ਬਗਾਵਤਾਂ ਵੀ ਸ਼ੁਰੂ ਹੋ ਗਈਆਂ। ਸਭ ਤੋਂ ਵੱਡਾ ਧੱਕਾ ਲੱਗਾ ਹੈਗਾ ਚੰਡੀਗੜ੍ਹ ਸੀਟ ਤੋਂ ਨਵਜੋਤ ਸਿੱਧੂ ਫੈਮਿਲੀ ਨੂੰ, ਕਿਉਂਕਿ ਸਿੱਧੂ ਵੀ ਮਹੀਨੇ ਦਾ ਗੁੱਸੇ ਹੋ ਕੇ ਕੈਪਟਨ ਦੇ ਨਾਲ ਅਤੇ ਕਾਂਗਰਸ ਦੇ ਨਾਲ ਘਰ ਬੈਠਾ ਸੀ। ਹੁਣ ਸ਼ਾਇਦ 1-2 ਦਿਨ ਹੋਏ ਦਫ਼ਤਰ ਦੇ ਵਿੱਚ ਆਇਆ ਮਾੜੀਆਂ ਮੋਟੀਆਂ ਫਾਈਲਾਂ ਦੇਖਣ। ਉਸਨੇ ਆਖਿਆ ਕਿ ਮੈਂ ਦਿੱਲੀ ਵਿੱਚ ਆਪਣੇ ਦੰਦ ਸਹੀ ਕਰਾ ਰਿਹਾ, ਦੰਦ ਚੰਡੀਗੜ੍ਹ ਵਿੱਚ ਵੀ ਸਹੀ ਹੋ ਸਕਦੇ ਨੇ, ਦਿੱਲੀ ਵਿੱਚ ਕਾਹਤੋਂ ਹੋ ਰਹੇ ਨੇ। ਦਰਅਸਲ ਜੋ ਦਿੱਲੀ ਦੇ ਵਿੱਚ ਆਪਣੇ ਘਰਵਾਲੀ ਨੂੰ ਸੀਟ ਦਿਵਾਉਣ ਕਰਕੇ ਹੀ ਬੈਠਾ ਸੀ, ਪਰ ਉਸਨੂੰ ਸੀਟ ਤੋਂ ਜਵਾਬ ਦੇ ਦਿੱਤਾ ਗਿਆ। ਉਹ ਹੁਣ ਬੰਸਲ ਨੂੰ, ਪਵਨ ਕੁਮਾਰ ਬੰਸਲ ਨੂੰ ਦਿੱਤੀ, ਜਿਹੜਾ ਪਹਿਲਾਂ ਵੀ ਉੱਥੋਂ 3-4 ਵਾਰੀ MP ਰਿਹਾ, ਉਸਦੇ ਉੱਪਰ ਵੀ ਘਪਲੇ ਦੇ ਜਿਹੜੇ ਦੋਸ਼ ਪਹਿਲਾਂ ਲੱਗੇ ਨੇ ਜਦੋਂ ਰੇਲ ਮੰਤਰੀ ਸੀ। ਹੁਣ ਸਿੱਧੂ ਜੋੜੀ ਬੜੀ ਨਿਵੋਸ਼ ਹੈ, ਉਹ ਸੋਚ ਰਹੀ ਹੁਣ ਕਿਸ ਪਾਸੇ ਜਾਈਏ, ਖੂਹ ਵੀ ਹੈ ਖੱਡਾ ਵੀ ਹੈ, ਕਿਉਂਕਿ ਜਿਹੜੀ ਰਾਜਨੀਤਿਕ ਸਥਿਤੀ ਉਹਨਾਂ ਦੀ ਪੁਜੀਸ਼ਨ ਪਹਿਲਾਂ ਸੀ ਉਸ ਤੋਂ ਬਿਲਕੁਲ ਡਾਵਾਂਡੋਲ ਹੈ। ਨਾ ਤਾਂ ਹੁਣ ਸਿੱਧੂ ਸਟਾਰ ਪ੍ਰਚਾਰਕਾਂ 'ਚ ਰਿਹਾ, ਨਾ ਪੰਜਾਬ ਦੇ ਵਿੱਚ ਉਹਦੀ ਇੰਨੀ ਪਾਵਰ ਰਹੀ ਹੈ ਕਿ ਕਾਂਗਰਸੀ ਮੰਤਰੀ MLA ਜਿਹੜੀ ਉਹਦੀ ਗੱਲਬਾਤ ਮੰਨ ਸਕਣ। ਅਤੇ ਆਖਿਰ ਉਸਨੇ ਆਪਣਾ ਗੁੱਸਾ ਵੀ ਕੱਢਿਆ ਹੈ ਨਵਜੋਤ ਕੌਰ ਨੇ,
ਵੀ ਮੈਂ ਇੱਕ ਤਕੜੀ ਡਾਕਟਰ ਸੀ, ਆਪਣਾ ਕਿੱਤਾ ਛੱਡ ਕੇ ਮੈਂ ਇੱਧਰ ਆਏ ਸੀ, ਪਰ ਇੱਥੇ ਵੀ ਮੈਨੂੰ ਜਿਹੜਾ ਆ ਖੋਟੇ ਪੈਸੇ ਵਾਂਗ ਕੇ ਮੇਰਾ ਮੁੱਲ ਪਿਆ ਹੈਗਾ। ਬਾਹਲੀ ਸਾਡੀ ਬਾਤਚੀਤ ਜਿਹੜੀ ਆ ਗੱਲਬਾਤ ਨਹੀਂ ਪੁੱਛੀ ਗਈ। ਅਤੇ ਨਾਲ ਹੀ ਇਸ ਤੋਂ ਬਾਅਦ ਪਟਿਆਲੇ ਸੀਟ ਦਾ ਜੋ ਦਾਅਵੇਦਾਰ ਸੀ, ਕਿਉਂਕਿ ਪੁਨੀਤ ਕੌਰ ਨੂੰ ਦੇ ਦਿੱਤੀ ਗਈ ਆ, ਕਾਕਾ ਰਣਦੀਪ ਸਿੰਘ ਜਿਹੜਾ ਅਮਲੋਹ ਤੋਂ ਉਹ ਆਪਣੇ ਪੂਰਾ MLA ਨੇ ਕਾਂਗਰਸ ਦਾ, ਉਸਨੇ ਆਖਿਆ ਕਿ ਮੈਂ ਪੁਨੀਤ ਕੌਰ ਦੀ ਬਿਲਕੁਲ ਮਦਦ ਨਹੀਂ ਕਰਨੀ, ਕਿਉਂਕਿ ਇੱਥੋਂ ਮੈਂ ਦਾਅਵੇਦਾਰ ਹਾਂ, ਉਹ ਪਹਿਲਾਂ ਵੀ ਹਾਰ ਚੁੱਕੀ ਹੈ, ਅਤੇ ਮੇਰਾ ਇਸ ਹਲਕੇ ਨਾਲ ਕੋਈ ਮਤਲਬ ਹੀ ਨਹੀਂ ਗਿਆ। ਮੈਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰਾ ਹਲਕਾ ਹੈ, ਮੈਂ ਉੱਥੇ ਜਿਹੜੀ ਮਦਦ ਕਰਾਂਗਾ। ਕਾਕਾ ਰਣਦੀਪ ਇਸ ਦਾ ਰਣਦੀਪ ਸਿੰਘ ਦਾ ਜਿਹੜਾ ਨਾਭਾ ਹਲਕਾ ਆ ਜਾਂ ਪਟਿਆਲੇ ਕਈ ਹਲਕੇ, ਉਹਨਾਂ ਦੇ ਹਲਕਿਆਂ ਦੇ ਵਿੱਚ ਇਸ ਪਰਿਵਾਰ ਦਾ ਬਹੁਤ ਸਾਰਾ ਜ਼ੋਰ ਹੈਗਾ। ਅਤੇ ਇਸੇ ਤਰ੍ਹਾਂ ਦੂਸਰੇ ਪਾਸੇ ਗਾਂਧੀ ਹੈ, ਉਸਨੇ ਕਿਹਾ ਕਿ ਮੁੱਖ ਮੰਤਰੀ ਦੇ ਘਰ ਲਈ ਜੇਕਰ ਬੁਲਟ ਪਰੂਫ ਗੱਡੀਆਂ ਚਾਹੀਦੀਆਂ ਅਤੇ ਜਿਹੜੇ ਆਮ ਕੈਂਡੀਡੇਟ ਉਹਨਾਂ ਕੇ ਲਈ, ਧਰਮਵੀਰ ਗਾਂਧੀ ਦਾ ਇਹ ਕਹਿਣਾ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਜੋ ਘਰਵਾਲੀ ਹੈ ਪ੍ਰੀਤ ਕੌਰ, ਉਸਨੇ ਆਖਿਆ ਕਿ ਮੈਨੂੰ ਚੋਣ ਪ੍ਰਚਾਰ ਲਈ ਬੁਲਟ ਪਰੂਫ ਕਾਰ ਚਾਹੀਦੀ ਹੈ, ਕਿਉਂਕਿ ਬਾਹਰੋਂ ਖਤਰਾ, ਗੋਲੀ ਗਾਲੀ ਕਿਤੇ ਵੱਜ ਸਕਦੀ ਆ, ਉਸ ਨੂੰ ਇੱਕ ਸੰਭਾਵਨਾ, ਉਸਨੇ ਕਿਹਾ ਕਿ ਮੈਨੂੰ ਬੁਲਟ ਪਰੂਫ ਕਾਰ ਜਿਹੜੀ ਕਾਰ ਦਿੱਤੀ ਜਾਵੇ। ਪੰਜਾਬ ਦੀਆਂ 13 ਸੀਟਾਂ 'ਤੇ ਪਾਰਟੀਆਂ ਵੱਲੋਂ ਜਿਹੜੇ ਅਗਲੇ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਹੁਣ ਜਾਰੀ ਹੋ ਰਹੀਆਂ। ਅੰਮ੍ਰਿਤਸਰ ਸੀਟ 'ਤੇ ਬੜਾ ਰੌਲਾ ਪਿਆ ਸੀ, ਕਿਉਂਕਿ ਅੰਮ੍ਰਿਤਸਰ ਸਿੱਧੂਆਂ ਦੀ ਸੀਟ ਸੀ, ਇਹ ਅੰਮ੍ਰਿਤਸਰ ਛੱਡ ਕੇ ਦੌੜਿਆ ਚੰਡੀਗੜ੍ਹ, ਅਤੇ ਉੱਥੋਂ ਗੁਰਜੀਤ ਸਿੰਘ ਔਜਲਾ ਜਿਹੜਾ ਉਹ ਪਹਿਲਾਂ ਵੀ MP ਬਣ ਚੁੱਕਾ ਜਦੋਂ ਮੱਧਕਾਲੀ ਚੋਣਾਂ ਹੋਈਆਂ ਸੀ, ਅਤੇ ਉਸਦੀ ਸੀਟ 'ਤੇ ਕਾਫੀ ਸੀ, ਕਿਉਂਕਿ ਉਸਦੇ ਜਿਹੜੇ MLA ਨੇ ਉੱਥੇ ਦੇ ਲੋਕਲ, ਭਾਵੇਂ ਬੇਰਕਾ ਹੈ ਜਾਂ ਹੋਰ ਜਿੰਨੇ, ਉਹ ਉਸ ਨੂੰ ਪੂਰੀ ਤਰ੍ਹਾਂ ਸਹਿਯੋਗ ਨਹੀਂ ਦੇ ਰਹੇ, ਉਹਦੇ ਵਿਰੋਧ ਵਿੱਚ ਖੜ੍ਹੇ ਸਨ। ਅਤੇ ਸੀਟ ਵੰਡਣ ਵੇਲੇ ਡਾਕਟਰ ਮਨਮੋਹਨ ਸਿੰਘ ਨੇ ਆਪਣੀ ਪੂਰੀ ਵੀਟੋ ਵਰਤੀ, ਆਪਣਾ ਪੂਰੀ ਤਾਕਤ ਦੇ ਨਾਲ ਰਾਹੁਲ ਨੂੰ ਕਹਿਤਾ ਵੀ ਇਹ ਜਿਹੜੀ ਸੀਟ ਆ ਗੁਰਜੀਤ ਔਜਲਾ ਨੂੰ ਹੀ ਦਿੱਤੀ ਜਾਵੇ, ਹੋਰ ਕਿਸੇ ਨੂੰ ਨਾ ਦਿੱਤੀ ਜਾਵੇ। ਹੁਣ ਇਸ ਦੇ ਸਾਹਮਣੇ ਵੱਡਾ ਸਵਾਲ ਇਹ ਹੈ ਕਿ ਆਪਣੇ ਰੁੱਸੇ ਹੋਏ MLA ਨੂੰ ਨਾਲ ਖੜ੍ਹਾ ਕਰ ਸਕਦਾ ਹੈ ਕਿ ਨਹੀਂ ਖੜ੍ਹਾ ਕਰ ਸਕਦਾ। ਅਤੇ ਜਲੰਧਰ ਦੀ ਚੌਧਰੀ ਸੰਤੋਖ ਸਿੰਘ ਨੂੰ ਸੀਟ ਦੇ ਦਿੱਤੀ ਹੈ, ਇਸੇ ਤਰ੍ਹਾਂ ਇਹਨਾਂ ਨੇ ਹਾਲੇ ਫਿਰੋਜ਼ਪੁਰ, ਬਠਿੰਡਾ, ਫਰੀਦਕੋਟ ਇਹਨਾਂ ਸੀਟਾਂ, ਅਨੰਦਪੁਰ ਸਾਹਿਬ ਇਹਨਾਂ ਸੀਟਾਂ ਤੋਂ ਕਾਂਗਰਸ ਨੇ ਹਾਲੇ ਆਪਣੇ ਜਿਹੜੇ ਉਮੀਦਵਾਰਾਂ ਦਾ ਕੋਈ ਐਲਾਨ ਨਹੀਂ ਕੀਤਾ। ਅਕਾਲੀਆਂ ਨੇ ਆਪਣੇ ਜ਼ਰੂਰ ਕੀਤੀ ਹੈ, ਦਰਬਾਰ ਸਿੰਘ ਗੁਰੂ ਫਤਿਹਗੜ੍ਹ ਸਾਹਿਬ ਤੋਂ ਆ, ਚੰਦੂ ਮਾਜਰਾ ਹੈ ਅਨੰਦਪੁਰ ਸਾਹਿਬ ਤੋਂ, ਜਲੰਧਰ ਤੋਂ ਚਰਨਜੀਤ ਸਿੰਘ ਅਟਵਾਲ ਹੈ, ਖਡੂਰ ਸਾਹਿਬ ਤੋਂ ਬੀਬੀ ਜਗੀਰ ਕੌਰ ਹੈ, ਅਤੇ ਇਹਨੀ ਵੀ ਆਪਣੇ ਬਠਿੰਡਾ ਜਾਂ ਫਿਰੋਜ਼ਪੁਰ ਜਾਂ ਫਰੀਦਕੋਟ ਤੋਂ ਹਾਲੇ ਉਮੀਦਵਾਰ ਨਹੀਂ ਡਿਕਲੇਅਰ ਕੀਤੇ। ਸੁਨੀਲ ਜਾਖੜ ਜਿਸ ਤਰ੍ਹਾਂ ਉਹ ਗੁਰਦਾਸਪੁਰ ਤੋਂ ਹੈ, ਅਤੇ ਗੁਰਦਾਸਪੁਰ ਤੋਂ BJP ਕੋਲ ਵੱਡਾ ਜਿਹੜਾ ਉੱਥੇ ਉਮੀਦਵਾਰ ਲਿਆਉਣਾ ਚਾਹੁੰਦੀ ਹੈਗੀ ਆ। ਅੰਮ੍ਰਿਤਸਰ ਲੋਕ ਸੀ ਜੋ ਉੱਥੇ BJP ਆਪਣਾ ਉਮੀਦਵਾਰ ਲੱਭ ਰਹੀ ਹੈ, ਹੋ ਸਕਦਾ ਸ਼ਾਇਦ ਇਹ ਧਰਮਿੰਦਰ ਦੇ ਮੁੰਡੇ ਨੂੰ, ਸਨੀ ਦਿਓਲ ਨੂੰ ਉੱਥੇ ਲੈ ਆਉਣ, ਕਿਉਂਕਿ ਉਸ ਦਾ ਵੀ ਉੱਥੇ ਸਿੱਕਾ ਚੱਲ ਸਕਦਾ ਅੰਮ੍ਰਿਤਸਰ ਦੇ ਵਿੱਚ, ਅਤੇ ਅਕਸ਼ੈ ਕੁਮਾਰ ਦਾ ਸ਼ਾਇਦ ਗੁਰਦਾਸਪੁਰ ਦੇ ਵਿੱਚ ਸਿੱਕਾ ਚੱਲ ਸਕੇ, ਅਤੇ ਨਹੀਂ ਤਾਂ ਵਿਨੋਦ ਖੰਨਾ ਦੀ ਜੋ ਘਰਵਾਲੀ ਹੈ ਉਸਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉੱਥੋਂ ਟਿਕਟ ਜਿਹੜੀ ਦੇ ਸਕਦੇ ਆ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਬਾਬਿਆਂ ਦੀ ਜੋ ਕਾਰ ਸੇਵਾ ਕਰਦੇ ਨੇ, ਪਿਛਲੇ ਦਿਨੀ ਤਰਨ ਤਾਰਨ ਸਾਹਿਬ ਵਿਖੇ ਦਰਸ਼ਨੀ ਰਿਉੜੀ ਢਾਉਣ ਦਾ ਕੰਮ ਜਿਹੜਾ ਉਹ ਕੀਤਾ ਉਹਨਾਂ ਨੇ, ਦੇਸ਼ਾਂ ਵਿਦੇਸ਼ਾਂ ਪੰਜਾਬ ਹਰ ਥਾਂ ਜਿਹੜੀ ਸਿੱਖਾਂ ਨੇ ਇਸ ਦੀ ਨਿੰਦਾ ਕੀਤੀ ਹੈ। 200 ਸਾਲ ਪੁਰਾਣੀ ਜਿਹੜੀ ਇਹ ਡੇੜੀ ਹੈਗੀ ਆ ਸਭ ਨੇ ਖਬਰਾਂ 'ਤੇ ਸੁਣਿਆ ਸੀ, ਅਤੇ ਇਸ ਨੂੰ ਜਿਹੜਾ ਬਣਾਇਆ ਵੀ ਸੀ ਉਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੇ, ਕੰਵਰ ਨੌਰ ਨਿਹਾਲ ਸਿੰਘ ਨੇ ਇਸ ਨੂੰ ਬਣਾਇਆ ਸੀ 200 ਸਾਲ ਪਹਿਲਾਂ। ਬਾਬਾ ਜਗਤਾਰ ਸਿੰਘ ਦੇ ਇਹ ਸੇਵਾ ਜਿਹੜੀ ਆ ਪਿਛਲੇ ਸਾਲ ਜੁਲਾਈ ਦੇ ਮਹੀਨੇ ਦੇ ਵਿੱਚ ਇਹ ਦਿੱਤੀ ਗਈ ਸੀ, 12 ਜੁਲਾਈ ਨੂੰ ਮਤਾ ਪਾਇਆ ਗਿਆ ਸੀ ਵੀ ਇਹਦੀ ਸੇਵਾ ਕੀਤੀ ਜਾਵੇ। ਕੀ ਕਾਰ ਸੇਵਾ ਦਾ ਮਤਲਬ ਇਹੀ ਹੈ ਕਿ ਇਮਾਰਤਾਂ ਢਾਹ ਕੇ ਨਵੀਆਂ ਬਣਾ ਦਿਓ ਔਰ ਮੋਹਰੇ ਗੋਲਕਾਂ ਰੱਖ ਦਿਓ, ਉਹਨਾਂ ਇਮਾਰਤਾਂ ਨੂੰ ਉਸੇ ਤਰ੍ਹਾਂ ਵੀ ਸਾਂਭਿਆ, ਇਹਨਾਂ ਦੇਸ਼ਾਂ ਵਿੱਚ ਸਾਂਭਿਆ ਜਾਂਦਾ ਹੈ, ਉਸੇ ਤਰ੍ਹਾਂ ਹੀ ਸਾਂਭਿਆ ਜਾ ਸਕਦਾ ਹੈ, ਪਰ ਬਾਬੇ ਆਪਣੀਆਂ ਗੋਲਕਾਂ ਪਿੱਛੇ ਹੁੰਦੇ ਨੇ ਕਿ ਅਗਰ ਚੀਜ਼ ਢਿੱਠੀ ਦਿਸੇ ਤਾਂ ਸੰਗਤਾਂ ਜਿਹੜੀਆਂ ਜਜ਼ਬਾਤਾਂ ਵਿੱਚ ਆ ਕੇ ਜ਼ਿਆਦਾ ਪੈਸਾ ਚੜ੍ਹਾਉਂਦੀਆਂ ਹੈਗੀਆਂ। ਪਰ ਉਦੋਂ ਲੋਕਾਂ ਦਾ ਵਿਰੋਧ ਦੇਖ ਕੇ ਸੰਗਤਾਂ ਦਾ ਸ਼੍ਰੋਮਣੀ ਕਮੇਟੀ ਨੇ ਆਪਣਾ ਅਗਲਾ ਜਿਹੜਾ ਮਤਾ ਪਾਇਆ ਸੀ 1 ਅਕਤੂਬਰ ਦੇ ਵਿੱਚ 18 ਦੇ, ਉਸ ਦੇ ਵਿੱਚ ਇਸ ਕਾਰ ਸੇਵਾ ਨੂੰ ਵਾਪਸ ਲੈ ਲਿਆ ਸੀ ਵੀ ਜਿਹੜੀ ਕਾਰ ਸੇਵਾ ਤੁਸੀਂ ਨਹੀਂ ਕਰ ਸਕਦੇ। ਪਰ ਹੁਣ ਇੱਕਦਮ ਚੋਣਾਂ ਦੇ ਵਿੱਚ ਬਾਬਾ ਜਗਤਾਰ ਸਿੰਘ ਦੇ ਚੇਲਿਆਂ ਨੂੰ ਇਹ ਕੀ ਫੁਰਿਆ ਕਿ ਇਹ ਕਾਰ ਸੇਵਾ ਸ਼ੁਰੂ ਕਰ ਦਿੱਤੀ ਜਾਵੇ, ਕਿਉਂਕਿ ਕਾਰ ਸੇਵਾ ਹੋਈ ਵੀ ਰਾਤ ਨੂੰ ਸ਼ੁਰੂ ਆ, ਦਿਨ ਵੇਲੇ ਨਹੀਂ ਹੋਈ, ਉਹਨਾਂ ਨੂੰ ਪਤਾ ਸੀ ਕਿ ਵਿਰੋਧ ਹੋਣਾ, ਅਤੇ ਨਾਲ ਪੁਲਿਸ ਵੀ ਆਈ ਹੈ, ਪ੍ਰਸ਼ਾਸਨ ਕਿਹਦਾ ਆ ਉੱਥੇ, ਰਾਜ ਕਿਹਦਾ ਆ, ਕਾਂਗਰਸ ਦਾ, ਪੁਲਿਸ ਕਿਹਨੂੰ ਭੇਜੀ, ਕਾਂਗਰਸ ਨੇ, ਔਰ ਬਾਬਾ ਰਾਤ ਨੂੰ ਕਰੇਨ ਲੈ ਕੇ ਆਇਆ ਕਾਰ ਸੇਵਾ ਕਰਨ ਵਾਸਤੇ। ਕਾਰ ਸੇਵਾ ਤਾਂ ਸੰਗਤਾਂ ਕਰਦੀਆਂ ਨੇ, ਸੰਗਤਾਂ ਨੂੰ ਹੁਕਮ ਹੈ, ਸੰਗਤਾਂ ਤਾਂ ਇੱਕਦਮ ਘਰਾਂ 'ਚੋਂ ਨਿਕਲ ਕੇ ਕਾਰ ਸੇਵਾ ਵਾਸਤੇ ਗੁਰਦੁਆਰਿਆਂ ਵਿੱਚ ਆ ਜਾਂਦੀਆਂ ਨੇ,
ਪਰ ਬਾਬਾ ਆਪਣੇ ਕੁਛ ਕੁ ਬੰਦੇ ਲੈ ਕੇ ਨਾਲ ਪੁਲਿਸ ਲੈ ਕੇ ਨਾਲ ਬਲਡੋਜ਼ਰ ਜਿੱਦਾਂ ਸ਼ਹਿਰ ਮਿਊਂਸਪੈਲਟੀਆਂ ਵਾਲੇ ਦੁਕਾਨਾਂ ਢਾਉਂਦੇ ਨੇ ਉੱਦਾਂ ਦੀ ਪੁਜੀਸ਼ਨ ਦੇ ਵਿੱਚ ਇਹ ਬਾਬੇ ਨੇ ਕਾਰ ਸੇਵਾ ਸ਼ੁਰੂ ਕੀਤੀ ਸੀ। ਇਸ ਦੇ ਉੱਪਰ ਕਾਫੀ ਜਿਹੜੀ ਸਿਆਸਤ ਮਗੀ ਹੋਈ ਸੀ। ਔਰ ਦੱਸਣ ਵਾਲੇ ਦੱਸਦੇ ਨੇ ਕਿ ਸਾਰੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਕਰਦੀ ਇਹਨਾਂ ਦੀ ਕੋਸ਼ਿਸ਼ ਸੀ ਅਤੇ ਨਾਲ ਹੀ ਕਿਉਂਕਿ ਬੀਬੀ ਜਗੀਰ ਕੌਰ ਉੱਥੋਂ ਚੋਣਾਂ ਲੜ ਰਹੀ ਆ ਅਤੇ ਇਹ ਜਿਹੜਾ ਸਿਆਸੀ ਮੁੱਦਾ ਇੱਕ ਬਣਿਆ ਹੋਇਆ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ। ਅਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਮੇਰਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਸ ਦੇ ਉੱਪਰ ਪੂਰੀ ਪੜਤਾਲ ਵੀ ਹੋਵੇਗੀ। ਔਰ ਸ਼੍ਰੋਮਣੀ ਕਮੇਟੀ ਨੇ ਵੀ ਇਸ ਦੇ ਉੱਪਰ ਜਿਹੜੀ ਆ ਕਮੇਟੀ ਬਿਠਾਈ ਹੈਗੀ ਆ ਅਕਾਲ ਤਖ਼ਤ ਦੇ ਕਾਰਜਕਾਰੀ ਜਥੇਦਾਰ ਉਹਨਾਂ ਨੇ ਵੀ ਕਿਹਾ ਵੀ ਇਸ ਦੀ ਪੂਰੀ ਪੜਤਾਲ ਹੋ ਕੇ ਰਿਪੋਰਟ ਦਿੱਤੀ ਜਾਵੇ ਅਤੇ ਨਾਲ ਹੀ ਸ਼੍ਰੋਮਣੀ ਕਮੇਟੀ ਨੇ ਆਪਣੀ ਇੱਕ ਹੁਣ ਵਿਰਾਸਤੀ ਜਿਹੜੀਆਂ ਇਮਾਰਤਾਂ ਉਹਨਾਂ ਨੂੰ ਸਾਂਭਣ ਵਾਸਤੇ ਵੀ ਕਮੇਟੀ ਆ। ਔਰ ਬਾਬਿਆਂ ਨੂੰ ਬਾਬਿਆਂ ਤੋਂ ਪਿੱਛਾ ਛਡਾਉਣਾ ਚਾਹੀਦਾ ਵੀ ਇਹ ਜਿਹੜੀਆਂ ਕਾਰ ਸੇਵਾਵਾਂ ਇਹ ਬਿਲਕੁਲ ਪੁੱਛ ਕੇ ਜਿੱਥੇ ਹੋਣੀ ਚਾਹੀਦੀ ਉੱਥੇ ਹੀ ਕੀਤੀ ਜਾਵੇ ਔਰ ਬਿਨਾਂ ਮਤਲਬ ਤੋਂ ਥੋੜ੍ਹੇ ਚੱਕੇ ਜਾਂ ਬਲਡੋਜ਼ਰ ਲਿਆ ਕੇ ਪੁਰਾਣੀਆਂ ਇਮਾਰਤਾਂ ਨੂੰ ਨਾ ਢਾਇਆ ਜਾਵੇ। ਇਹ ਸਨ ਕੁਝ ਇਸ ਹਫ਼ਤੇ ਦੀਆਂ ਖਬਰਾਂ ਜਿਨ੍ਹਾਂ 'ਤੇ ਆਪਾਂ ਨਜ਼ਰ ਮਾਰੀ ਆ। ਅਗਲੇ ਹਫ਼ਤੇ ਫਿਰ ਮਿਲਾਂਗੇ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਅਕਾਲ ਚੈਨਲ ਨੂੰ ਕਿਸੇ ਵੀ ਸਮੇਂ ਕਿਸੇ ਵੀ ਥਾਂ ਤੇ ਦੇਖ ਸਕਦੇ ਹੋ, ਉਹ ਵੀ ਅਕਾਲ ਚੈਨਲ ਦੀ ਐਪ ਦੇ ਜ਼ਰੀਏ, ਜਿਸ ਦੇ ਵਿੱਚ ਲਾਈਵ ਟੀਵੀ ਪ੍ਰੋਗਰਾਮ, ਵੀਡੀਓਜ਼, ਕੈਚਅਪ ਟੀਵੀ, ਅਕਾਲ ਰੇਡੀਓ ਅਤੇ ਨੋਟਿਸ ਦੇ ਵਿੱਚ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਮੌਜੂਦ ਹੈ। ਤੁਸੀਂ ਇਸ ਐਪ ਦੇ ਜ਼ਰੀਏ ਗੁਰਬਾਣੀ ਸੰਥਿਆ ਦਾ ਵੀ ਆਨੰਦ ਮਾਣ ਸਕਦੇ ਹੋ। ਅਕਾਲ ਚੈਨਲ ਦੀ ਐਪ ਨੂੰ ਹੁਣੇ ਡਾਊਨਲੋਡ ਕਰੋ ਗੂਗਲ ਪਲੇ ਸਟੋਰ ਅਤੇ ਐਪ ਸਟੋਰ ਦੇ ਵਿੱਚੋਂ। ਵਰਲਡ ਨੰਬਰ 1 ਸਿੱਖ ਮੀਡੀਆ ਚੈਨਲ ਅਕਾਲ ਚੈਨਲ।